ਤੇ ਇਸ ਵਾਸਤੇ ਨਾ ਇਹ ਸਿਲਸਿਲਾ ਜਿਹੜਾ ਨਾ बड़ी खुशी हुई चाह की दुकान से लग गए लॉकडाउन की हो तू तो मन बिलकुल ही हद कर दी कि दुध लग जाता तेरा भाजी दुध मेरा की रखना जनाब हाँ बुरे हाल से बौके ज्यादा इतना मन मैं शुरू किया ढाई किलो बेचता हाँ किलो तो तेरा कुत्ता ही पी जाता है बकवास ना कर तुहानू पता तुहाडे वास्ते किन्नी मुश्किल मैं चाह लै के आया मुक्की मैं मारी केक फिर बल्कि केक कहना सॉरी माफ करना मोटरसाइकिल मैं गया जनाब अच्छा इत्थे गल्ला मंडी चो अच्छा मुंडा चला गया ला के भाई फिर मैं पैदल तुरिया मिनट सह चढ़ी गया भला हो रक्षे वाला अच्छा हूं मैं हाथ दिता दो मिनट उन्हें मैंने लाया तो हो गया बस वही भाई चंगा रक्षे वाला भी मुकदना ना ही लगता गल जी करने वाली है ना कर समय लगी कि नहीं रक्षा एक ही रक्षा सही हों जी पूरा ट्रक रक्षा का स्टाफ ना एक ही रक्षा हों के रक्षा भाजी दसो कई ब्लाक होंगे ने सख्त खुरदे नहीं है बर्फ दे बर्फ दे अच्छा एक भाज बर्फ बेचते रहना सवेर का मूह जा तो बर्फ फड़क लिया तोड़ के ना बकवास कर लिया भाजी कितनी देर बाद सुने तेरे को सही गल है यकीन करो क्या जोड़ी थोड़ी तो हेटा अल्लाह पाक तुम सलामत रखे यकीन करो बाहर दोस्त भी यकीन करो मिस करते हैं सा बड़ा प्यारा फनकार है सुनैन और माशाल्लाह अक्सर तुम ड्रामे च वेखते रहते हो तो यकीन करो मेरी रूह मली मेन कह दो जो अज मैं कहना कह दे कह दे बाबा देर तक रुकया लगता नवा इंजन कराया कि पिस्टन का काम कढ़न डे रेता लगता भोकी पाटी खुसा अठ दिन मीह पिया रवे खुसा जो दस मिनट पहले दुकान तो लिया ना साफ सुथरा प्लेन जंप ही बहुत लगा पैसे थोड़े दिन लाने नहीं तो पैसे थोड़े जंप लगाते होंगे बर्फ भी दो किस्म की होंगी ना एक मजबूत जी शीशा टाइप जी कट थोड़ मतलब खुरदी एक होंगी एवं जबला टाइप जी अच्छा जिन्हू एवं फड़ी जाए तो हथा जवाब देखिए दो किस्म दो किस्म एक रक्षा पेट्रोल जो भज के पुल चढ़ जाता अच्छा एक हूं जो जान से बन जाती जो चौथी सवारी बहुत बोरी मकसद की बोरी इस तो पाते होंगे इन्होंने थले पैसे रखने कभी वेखो जी जिस बोरी से बैठे इन्होंने बोरी पाई होंगी है ना उस बोरी के बैठे भी होंगे थला हिस्सा सारा एसी ची हों सिर्फ तपे पे होंगे ठीक है यार बोरी नहीं बिछा के रखी थी छोटी जी बरीक जी गद्दी होंगी थले रखी थी इस करके सेक ना चढ़े उन्ना के मरी गए होंगे उत्तो चूर माजरा थले इन्होंने पूरे अग लगी होंगी है ठीक है इन्होंने जो पैसे रखने है ना उस बोरी के थले पला जहा चुकना है तो थले इन्हें पैसे रखने वाह जी वाह ताकि पैसे भी ठंडे रहे हाँ क्योंकि वाहद इन्हों की कमाई है जी घर के फटते भी कहते हैं बड़ी ठंडी कमाई है नहीं तो पैसे गलते नहीं पानी जी पैप है पैसे गलते नहीं अच्छा पैसे गलते पैसे गलते नहीं मैं क्या तेरी कि पैसे गलते होंगे रक्षा बहुत सोना लगा
खुरेगा नहीं प्लास्टिक च नहीं खुरेगा कोई भी प्लास्टिक का कागज ले लो नहीं खुरेगा नहीं है मोबलैन मोबलैन नहीं हुंदा कैसा तेरा बदम है जे नया नक्शा की मोबलैन नहीं हुंदा की हुंदा वे ओए बर्फ दी गल कर रहे हैं ओ बर्फ ते है वा बर्फ जड़ी सीएनजी च बन जांदी भला सीएनजी च बर्फ बनदी है दस नहीं पर बन जांदी जड़ी कूलिंग जड़ी हुंदी ना ओ जड़ी फ्रिजां च हुंदी ने ओनु भी गैस नु सीएनजी लोग कही जांदे ओए रसौली वधी हुंदी आ ए गल नहीं मैं कर रहे हैं मैं ओनु ए गल कह रहे हैं जगह है देखो एक दफा लै तो तू वेला कि जलील मैं सारे सामने कर दे अपने वाली बड़ा गलत बजदा मैं कारीगर बंदा गुलगुला बनावे ना इदां दा बणाउंदा हुंदा कारीगर भी साफ सुथरा नीट क्लीन अब तू इत्थे ही वेखणा आ कोट ला तेरा चाल ओए ओए चाह वैसे चंगी चंगी है भाई चंगी बेटी चाह पेट्रोल च बनाई जिन्या फैसलाबाद दिया बड़िया सीनियर आर्टिस्ट है जिन्होंने काम किया और खुद सिखा मास्टर है इन उम्र बड़ा बेहतरीन डांसर क्योंकि चीची थले मैं उधरों एक्सीडेंट हो देखो वर्ल्ड फेमस इस टाइम वर्ल्ड दे स्टार ने गोविंदा साहब ठीक है जी ऑलराउंडर ने डांसर भी ने परफॉर्म भी अच्छा कर रहे ने रोल भी कर रहे ने कॉमेडी भी कर रहे ने बिजू दा रोल तू कर लेना बंदर दा तू कर लेना ठीक है कि नहीं पांड दा अच्छा जिन्ने गिरे रोल है सारे तू अच्छे कर लेना शर्ट बड़ी खूबसूरत पाई है जो बाईपास हो दिल बाहर कटे तस्लीम साहब ऐसे साड़ी दुआ है कि अल्लाह पाक तुम सेहत अंदरुस्ती दे नंबर लिखे रक्षे का देव 2014 मॉडल FDL V14 ਇਹ ਬਿਟੇ ਰੇਟ ਲਿਖਿਆ ਹੈ ਸ਼ਰਟ ਤੇ ਇਹ ਨਹੀਂ ਵੈਸੇ ਤੁਹਾਡੇ ਕੋਲ ਰਕਸ਼ਾ ਕਿਹੜਾ ਜਾਪਾਨੀ ਹੈ ਜਨਾਬ ਨਹੀਂ ਮੇਰੇ ਕੋ ਹੈਗਾ ਜਿਹੜਾ ਦੂਰੋਂ ਦੇਖ ਕੇ ਐ ਕਰਨਾ ਇਹਦਾ ਮਤਲਬ ਡਾਵਾ ਡੋਲਾ ਅਗਲੇ ਟਾਇਰ ਦਾ ਕੰਮ ਹੋਣ ਵਾਲਾ ਵਾ ਐ ਕਰਦਾ ਰਕਸ਼ਾ ਤੇ ਜੇ ਕਿ ਕੈਰੀਅਰ ਵੱਡਾ ਹੋਵੇ ਤਾਂ ਵੀ ਤਿੰਨ ਵੀ ਰੱਖ ਲੈਂਦੇ ਅਸੀਂ ਹਾਂਜੀ ਹਾਂਜੀ ਜੇ ਰਕਸ਼ਾ ਅੱਛਾ ਹੋਵੇ ਤਾਂ ਵਿੱਚ ਲੀਲਾ ਹੀ ਪਾ ਲੈਂਦੇ ਲਓ ਜੀ ਮੈਂ ਜੋ ਭਾਂਡੇ ਮੈਂ ਲੈ ਕੇ ਜਾਣੇ ਨਾ ਹੁਣ ਕੀ ਭਾਜੀ ਭਾਂਡੇ ਕਿਹਦੇ ਆ ਹੇ ਤੇ ਮੈਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਉਹ ਇੱਕੋ ਘੁਰ ਚ ਪੀ ਗਏ ਸਾਜ ਜੀ ਵਾ ਪੀ ਜਾਣਾ ਕੋਈ ਨਹੀਂ ਇਹਨਾਂ ਦਾ ਕੰਮ ਹੀ ਸਵਾਰੀ ਕਾਲੀ ਤੂੰ ਪਤਾ ਨਹੀਂ ਕਰਨ ਦਾ ਬਣਾ ਕੇ ਬੈਠਾ ਵੀ ਕਾਲੀ ਨਹੀਂ ਦੇਈ ਉਹ ਇਹਨੇ ਕਾਲੀ ਨਾ ਪੀਣੀ ਨਹੀਂ ਸੀ ਅੱਛਾ ਸਵਾਰੀ ਬਹੁਤ ਕਾਲੀ ਆ ਅੱਛਾ ਉਹ ਕਹਿੰਦੀ ਪਾਈ ਫੜ ਫੜ ਲੋ ਭਾਜੀ ਤੁਹਾਡੀ ਮਿਹਰਬਾਨੀ ਆ ਜਦ ਤੱਕ ਥੀਏਟਰ ਨਹੀਂ ਨਾ ਖੋਲਦੇ ਤੇ ਚਾਹ ਮੇਰੇ ਕੋਲ ਤੁਹਾਡੀ ਮਿਹਰਬਾਨੀ ਉਹ ਯਾਰ ਤੂੰ ਬੇਫਿਕਰ ਹੋ ਯਾਰ ਚਾਹ ਯਾਰ ਸਾਰੇ ਜੇਦੇ ਕੋਲ ਮਗਾਉਣੀ ਆ ਹਾਂ ਮਿਹਰਬਾਨੀ ਤੇ ਹੁਣ ਚਾਹ ਕੀ ਚਾਹ ਦੁਕਾਨ ਦਾ ਨਾਂ ਕੀ ਰੱਖਿਆ ਜੇਦਾ ਟੀ ਸਟਾਲ ਨਹੀਂ ਜਨਾ ਆ ਜੇਦਾ ਆ ਲਓ ਨਾ ਇਹ ਅਧੂਰਾ ਹੀ ਆ ਅੱਛਾ ਦੂਜਾ ਤਾਂ ਦੇਣਾ ਹੋਇਆ ਜੇਦਾ ਮੈਂ ਤੇ ਉਲਟੀ ਨਾ ਕਰ ਦੇਈ ਤੁਹਾਡੇ ਜੀ 2 ਮਿੰਟ ਬਾਅਦ ਉਲਟੀ ਤੁਹਾਡੇ ਪੈਰਾਂ 'ਚ ਆ ਜਾਣੀ ਕਿਹੜਾ ਉਲਟੀ ਸਿਰ 'ਚ ਰੁਕਣੀ ਕਿਤੇ ਇਸ ਵਾਸਤੇ ਲੌਕਡਾਊਨ ਹੈਗਾ ਰਸ਼ ਸਾਹਿਬ ਓਏ ਹੋਏ ਹੋਏ ਠੀਕ ਹੈ ਕਿ ਨਹੀਂ ਜਿਹੜੇ ਫਨਕਾਰ ਆ ਉਹਨਾਂ ਵਾਸਤੇ ਬਹੁਤ ਮੁਸ਼ਕਲ ਆ
अल्लाह ताला सब ते रहमत फरमावे तस्लीम साहब। अच्छा गल है कि हुण इक असीं अपना आखिरी जिहड़ा पोर्शन है तुहाडे वास्ते चार मैसेज जिहड़े ने लोगों ने कीते ने वह मैसेज तुहानूं असीं दसणे ने। ਜ਼ਿਲ੍ਹਾ ਉਕਾੜਾ ਤੋਂ ਤੁਹਾਨੂੰ ਮੈਸੇਜ ਕੀਤਾ ਹੈ ਨਵੀਨ। ਅੱਛਾ ਨਾਜ਼ਰੀਨ, ਇਹਦੇ ਨਾਲ ਤੁਹਾਡੇ ਨਾਲ ਗੱਲ ਕਰਨਾ ਚਾਹ ਰਹੇ ਸੀ। ਮੈਂ ਤੇ ਰਾਸ਼ਦ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ ਅਤੇ ਉਹ ਪ੍ਰੋਗਰਾਮ ਇਨਸ਼ਾਅੱਲਾ ਤੁਹਾਡੇ ਤੱਕ ਪਹੁੰਚ ਜਾਏਗਾ, ਠੀਕ ਹੈ ਕਿ ਨਹੀਂ। ਅਤੇ ਉਹਨੂੰ ਤੁਸੀਂ ਪ੍ਰੋਗਰਾਮ ਨੂੰ ਗੌਰ ਨਾਲ ਵੇਖਣਾ, ਉਹ ਨਵਾਂ ਸਬਜੈਕਟ ਹੈ ਅਤੇ ਨਵਾਂ ਮੈਂ ਤੇ ਰਾਸ਼ਦ ਕੁਦੀਗਰ ਜਿਹੜੇ ਸਾਡੇ ਫਨਕਾਰ ਉਹ ਨਾਲ ਨਾਲ ਆਉਂਦੇ ਰਹਿਣਗੇ ਸਾਡੇ ਨਾਲ, ਠੀਕ ਹੈ ਕਿ ਨਹੀਂ। ਉਹ ਪ੍ਰੋਗਰਾਮ ਅਸੀਂ ਰਿਕਾਰਡ ਕਰ ਰਹੇ ਹੋ, ਇਨਸ਼ਾਅੱਲਾ ਤੁਹਾਡੇ ਤੱਕ ਪਹੁੰਚ ਇਨਸ਼ਾਅੱਲਾ ਉਹ ਵੀ ਪਹੁੰਚ ਜਾਏਗਾ ਬਹੁਤ ਜਲਦੀ। ਤੇ ਆ ਅਸੀਂ ਲਾਈਵ ਜਾਂਦੇ ਸੀ ਉਹਦੇ ਕੰਪਿਊਟਰ ਹੈਗੇ, ਚਾਰ ਕਮਿਟਸ ਜਿਹੜੇ ਅੱਛੇ ਅੱਛੇ ਅਸੀਂ ਜਿਹੜੇ ਨੇ ਕੱਢ ਲੈਂਦੇ ਹਾਂ, ਚਾਰ ਕਮਿਟਸ ਉਹਦਾ ਨਾਮ ਪਤਾ ਪੂਰੇ ਉਸ ਬੰਦੇ ਦਾ ਜਿਹੜਾ ਕਿ ਉਹਦਾ ਨਾਂ ਲੈ ਕੇ ਤਸਲੀਮ ਸਾਹਿਬ ਦੀ ਜੁਗਤ ਨਜ਼ਰ ਕੀਤੀ ਜਾਏਗੀ। ਜਿਹੜੀ ਵੀ ਤੁਸੀਂ ਜੁਗਤ ਤੁਹਾਡੇ ਦਿਲ ਦੇ ਵਿੱਚ ਹੈ, ਜਿਹੜਾ ਵੀ ਤੁਹਾਡੇ ਦਿਲ ਦਾ ਅਰਮਾਨ ਆ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਰੱਖੇ ਨੂੰ, ਇਹ ਤੁਸੀਂ ਬਕਾਇਦਾ ਕਹਿ ਸਕਦੇ ਹੋ, ਉਹਦਾ ਮੈਸੇਜ ਮੈਂ ਸਿੱਧਾ ਆਣ ਕੇ ਤੁਹਾਡਾ ਸੁਣਾਵਾਂਗਾ ਇਹਨਾਂ ਨੂੰ। ਇਹ ਤਸਲੀਮ ਸਾਹਿਬ ਉਕਾੜੇ ਤੋਂ ਨਵੀਦ ਸਾਹਿਬ ਨੇ ਤੁਹਾਨੂੰ ਉਹਨਾਂ ਨੇ ਮੈਸੇਜ ਕੀਤਾ, ਉਹਨਾਂ ਨੇ ਕਿਹਾ ਜੀ ਭਾਅ ਜੀ ਰਕਸ਼ੇ ਤੋਂ ਕੰਮ ਜਦੋਂ ਆ ਵੱਡੀ ਈਦ ਆ ਰਹੀ ਆ ਅਤੇ ਅਸੀਂ ਫਤਰਾਨਾ ਵਾ ਜਿਹੜਾ ਉਹ ਤੁਹਾਨੂੰ ਦੇ ਸਕਦੇ ਹਾਂ। ਫਤਰਾਨਾ ਤਾਂ ਮੈਂ ਲੈਂਦਾ ਹੀ ਨਹੀਂ। ਵੱਡੀ ਤਾਂ ਨਹੀਂ ਲੈਂਦਾ, ਛੋਟੀ ਤਾਂ ਨਹੀਂ ਲੈਂਦਾ? ਨਹੀਂ ਮੈਂ ਲੈਂਦਾ ਹੀ ਨਹੀਂ ਫਤਰਾਨਾ। ਕਿਉਂ ਫਤਰਾਨੇ ਨਾਲ ਮੇਰਾ ਤਲਬ ਕੀ ਹੋ ਗਿਆ ਯਾਰ? ਮੈਂ ਆਰਟਿਸਟ ਆਦਮੀ, ਤੂੰ ਮੈਨੂੰ ਫਤਰਾਨਾ ਕਹੀ ਜਾ ਰਹੇ। ਪਤਾ ਨਹੀਂ ਉਹ ਦੇਣ ਡਿਆ ਵੀਰੇ, ਮੈਂ ਤਾਂ ਕੈਸੇ ਤੇਰੇ ਜ਼ਕਾਤ ਨੂੰ ਨੈਣ ਨਕਸ਼ਾ, ਇਹ ਮੈਨੂੰ ਨਹੀਂ ਕਹਿ ਰਹੇ ਆ ਭਾਈ ਤੂੰ ਗੌਰ ਨਾ ਪੜ ਫਤਰਾਨਾ ਨਹੀਂ ਰੁਕਸਾਨਾ ਲਿਖਿਆ ਹੋਣਾ। ਨਹੀਂ ਨਹੀਂ ਉਹ ਤਾਂ ਨਹੀਂ ਤਸਲੀਮ ਸਾਹਿਬ, ਉਹ ਹੀ ਆ ਫਤਰਾਨੇ ਦੀ ਗੱਲ ਕੀਤੀ ਆ ਉਹਨੇ। ਦੋਸਤੋ ਮੇਰੇ ਭਰਾਓ, ਮੈਂ ਫਤਰਾਨਾ ਨਹੀਂ ਲੈਂਦਾ ਹੈਗਾ, ਠੀਕ ਹੈ ਕਿ ਨਹੀਂ। ਇਹ ਦੁਆ ਨਾ ਦੁਆ ਕਰੋ ਵੀ ਮੈਨੂੰ ਨਾ ਆਦਤ ਨਾ ਪੈ ਜਾਵੇ, ਕਿਉਂਕਿ ਮੈਂ ਇਹਦੇ ਨਾਲ ਬਹਿੰਦਾ ਉੱਠਦਾ ਖਲੋਨਾ ਨਾ। ਹਾਂਜੀ ਇਸ ਵਾਸਤੇ ਮੈਂ ਕਿਹੜਾ ਬਹੁਤ ਦੇਰ ਖਿਲਾੜਦਾ, ਮੈਂ ਤਾਂ ਤੋਰੀ ਰੱਖਦਾ, ਮੈਂ ਹਨਾ ਨਿਕਲੀ ਚੱਲ ਬਾਬਾ ਜੀ ਤੇਰਾ ਕੰਮ ਹੀ। ਬਾਕੀ ਨਵੀਦ ਸਾਹਿਬ ਥੈਂਕ ਯੂ, ਮਿਹਰਬਾਨੀ ਤੁਸੀਂ ਯਾਦ ਕੀਤਾ, ਬੇਸ਼ੱਕ ਤੁਸੀਂ ਸਾਨੂੰ ਇੱਦਾਂ ਹੀ ਯਾਦ ਕੀਤਾ। ਲੇਕਿਨ ਇਹ ਕਿ ਤੁਹਾਡੇ ਤੇ ਧਿਆਨ ਪੂਰਾ ਵਾ, ਪਿਆਰ ਕਰਦੇ ਤੁਹਾਡੇ ਨਾ ਦਿਲ ਦੇ ਵਿੱਚ ਲੋਕਾਂ ਦੇ ਗੱਲਾਂ ਬਹੁਤ ਆ। ਕਮਿਟਸ ਹੁਣ ਇੱਦਾਂ ਦੇ ਵੀ ਆਏ ਨੇ ਕਿ ਜਿਹੜਾ ਮੇਰਾ ਦਿਲ ਨਹੀਂ ਕਰਦਾ ਪੜਾਂ। ਨਾ ਨਾ ਉਹ ਪੜ੍ਹਨੇ ਵੀ ਨਹੀਂ। ਮੈਂ ਕਹਿੰਦਾ ਵੀ ਉਹ ਤੁਸੀਂ ਆਪ ਹੀ ਕਿਤੇ ਮਾੜੇ ਮੋਟੇ ਮੈਸੇਜ, ਮੇਰੇ ਕੰਨ 'ਚੋਂ ਬੰਦਾ ਦੱਸ ਦਿਓ ਉਦੋਂ ਤੱਕ ਮੈਂ ਪਹੁੰਚ ਜਾਵਾਂ। ਲਓ ਜੀ ਦੋਸਤੋ, ਇਹ ਮੈਸੇਜ ਜਿਹੜਾ ਵਾ ਇੱਕ ਸਾਨੂੰ ਕਮਿਟਸ ਜਿਹੜਾ ਤੁਹਾਡੇ ਵਾਸਤੇ ਤਸਲੀਮ ਸਾਹਿਬ, ਪਿਛਲੇ ਵੀਡੀਓ ਵੀ ਲੋਕਾਂ ਨੇ ਪਸੰਦ ਕੀਤੀ ਤੁਹਾਡੀ, ਪਸੰਦ ਕਰਕੇ ਆ UK ਤੋਂ ਤੁਹਾਡਾ ਮਲਕ ਅਰਸਲਾਨ ਹੈ, ਮਲਕ ਅਰਸਲਾਨ ਨੇ ਤੁਹਾਨੂੰ ਮੈਸੇਜ ਕੀਤਾ ਕਿ ਤਸਲੀਮ ਸਾਹਿਬ ਤੁਹਾਨੂੰ ਇੱਕ ਜੋਤ ਕਰ ਰਿਹਾ, ਉਹਦਾ ਗੁੱਸਾ ਨਾ ਕਰਨਾ, ਤੁਹਾਡਾ ਮੂੰਹ ਐਂ ਹੀ ਆ ਜਿਵੇਂ ਪੌਣੇ ਚਿੱਟ ਲਵੇਟੀ ਹੁੰਦੀ। ਇਹ ਉਹਨੇ ਕਿਹਾ ਇਹ UK ਤੋਂ ਮਲਕ ਅਰਸਲਾਨ ਸਾਹਿਬ ਜੀ। ਇਹ ਵੇਖੋ ਅਰਸਲਾਨ ਸਾਹਿਬ ਕਿੰਨਾ ਜੁਗਤ ਨੂੰ ਸਫ਼ਰ ਪਵਾਇਆ, UK ਤੋਂ ਜੁਗਤ ਟੁਰੀ ਆ ਅਤੇ ਆ ਪਾਕਿਸਤਾਨ ਆਈ, ਪਾਕਿਸਤਾਨ 'ਚੋਂ ਫੈਸਲਾਬਾਦ ਆਈ, ਫੈਸਲਾਬਾਦ ਤੋਂ ਗੁਲਾਮਾਬਾਦ ਆਈ ਹੈ, ਗੁਲਾਮਾਬਾਦ ਤੋਂ ਜਾਨਵਰ ਦੇ ਹੱਥ ਆਈ ਅਤੇ ਹੁਣ ਤੁਹਾਡੀ ਇੰਨਾ ਤੈਨੂੰ ਸਫ਼ਰ ਪਾਉਣ ਦੀ ਕਿਹੜੀ ਜ਼ਰੂਰਤ ਸੀ? ਤੁਹਾਨੂੰ ਮੁਬਾਰਕ ਹੋਵੇ, ਤੁਹਾਡੀ ਜੁਗਤ ਜਿਹੜੀ ਮੰਜ਼ਿਲੇ ਮਕਸੂਦ 'ਤੇ ਪਹੁੰਚ ਗਈ ਹੈ। ਕੀ ਮਤਲਬ? ਉਹਦਾ ਅਸਰ ਵੀ ਹੋਇਆ, ਆ ਜਿਹੜੀਆਂ ਗੱਲਾਂ ਕੀਤੀਆਂ ਸਮਝ ਲਓ ਤੁਹਾਡੀ ਜੁਗਤ ਦਾ ਹੀ ਅਸਰ ਹੋਇਆ। ਮਲਕ ਅਰਸਲਾਨ ਸਾਹਿਬ ਠੀਕ ਹੈ, ਵੈਰੀ ਗੁੱਡ, ਇੱਦਾਂ ਦੀ ਭਰਮੀ ਜੀ ਰੱਖ ਕੇ ਇਹਦੀ ਕਰਨੀ। ਮੇਰੇ ਇਹਦੇ ਨੈਣ ਨਕਸ਼ ਮੇਰੇ ਅੱਗੇ ਨਹੀਂ ਹੈਗੇ, ਨਹੀਂ ਤਾਂ ਮੈਨੂੰ 8 ਜੁਗਤਾਂ ਹੁਣ ਕਰਨੀਆਂ ਸੀ। ਇਹਨੂੰ ਕਰਨੀਆਂ ਚਾਹੀਦੀਆਂ, ਇਹਨੂੰ ਚੰਗਿਆ ਕੋਈ ਕਮਿਟਸ ਨਹੀਂ ਲਿਖਣਾ ਆਉਂਦਾ ਹੈਗਾ। ਨਹੀਂ ਨਹੀਂ ਚੰਗੇ ਵੀ ਲਿਖੇ ਨੇ, ਚੰਗੇ ਮੇਰਾ ਪੜ੍ਹਨ ਨੂੰ ਦਿਲ ਨਹੀਂ ਕਰਦਾ, ਪਤਾ ਨਹੀਂ ਕੀ ਗੱਲ ਆ। ਮੈਂ ਤੁਹਾਡੇ ਵਾਸਤੇ ਚੰਗਾ ਮੈਸੇਜ ਮੇਰੇ ਵਾਸਤੇ ਸਮਝ ਲਓ ਮੈਂ ਨਹੀਂ ਪੜ੍ਹ ਸਕਦਾ ਜਦ ਤੱਕ ਮੇਰੀ ਜ਼ਿੰਦਗੀ ਹੈ। ਉਹਨਾਂ ਨੇ ਇਹ ਨਹੀਂ ਲਿਖਿਆ ਹੈਗਾ ਕਿ ਤਸਲੀਮ ਸਾਹਿਬ ਤੁਸੀਂ ਜਾਨਵਰ ਕਦੋਂ ਕੁ ਬਦਲਣਾ ਹੈ? ਉਹ ਨਹੀਂ ਨਹੀਂ ਉਹ ਜਾਨਵਰ ਕੇ ਬਦਲ ਲਿਆ ਵਾ, ਹੁਣ ਇਹ ਵੀ ਰਕਸ਼ਾ ਬਦਲਣਾ ਵਾ ਕਹਿੰਦੇ। ਲਓ ਜੀ ਤਸਲੀਮ ਸਾਹਿਬ, ਤੁਹਾਡਾ ਜਿਹੜਾ ਵਾ ਅਮਜਦ ਸਾਹਿਬ ਨੇ, ਅਮਜਦ ਗੌਰੀ ਸਾਹਿਬ ਨੇ ਮੇਰੇ ਖਿਆਲ ਦੇ ਵਿੱਚ ਕੋਈ, ਅਮਜਦ ਗੌਰੀ ਸਾਹਿਬ ਨੇ ਤੁਹਾਨੂੰ ਪਹਿਲੇ ਤਾਂ ਦੁਆ ਸਲਾਮ ਕਿਹਾ, ਉਹਨਾਂ ਕਿਹਾ ਪਿਆਰ ਮੁਹੱਬਤ ਦੋਵੇਂ ਜਾਣੇ ਬਹੁਤ ਸੋਹਣੇ ਲੱਗਦੇ ਹੋ, ਚੰਗੇ ਲੱਗਦੇ ਹੋ, ਇਸੇ ਤਰ੍ਹਾਂ ਯਾਰ ਕੰਮ ਕਰਦੇ ਰਿਹਾ ਕਰੋ। ਲੇਕਿਨ ਤੁਸੀਂ ਮਿਹਰਬਾਨੀ ਸਰ, ਮਿਹਰਬਾਨੀ। ਅੱਛਾ ਮੈਸੇਜ ਜੀ ਜਿਹੜਾ ਮੇਰਾ ਦਿਲ ਨਹੀਂ ਸੀ ਕਰਦਾ, ਲੇਕਿਨ ਉਹ ਮੇਰਾ ਨਾਂ ਵਿੱਚ ਸੀ, ਮੈਂ ਤਾਂ ਮੈਂ ਕਿਹਾ ਚਲੋ ਇਹ ਸੁਣਾਉਣਾ ਚਾਹੀਦਾ ਮੈਸੇਜ ਚਾਹੀਦਾ ਹਰ ਬੰਦੇ ਨੂੰ। ਤਸਲੀਮ ਸਾਹਿਬ ਆ ਮੈਸੇਜ। ਅੱਛਾ ਤੁਹਾਡਾ ਭਲਾ ਮੈਂ ਤਸਲੀਮ ਸਾਹਿਬ ਤੁਹਾਨੂੰ ਮੈਸੇਜ ਭੇਜਿਆ ਵਾ, ਦੇਖੋ ਆਗਾ ਰਿਜ਼ਵਾਨ ਸਾਹਿਬ ਨੇ ਉਹਨਾਂ ਨੇ ਮੈਸੇਜ ਭੇਜਿਆ ਕਿ ਤਸਲੀਮ ਸਾਹਿਬ ਤੁਹਾਡਾ ਸਿਰ ਐਂ ਐਂ ਜਿਵੇਂ ਬਸੰਤ ਵਾਲੇ ਦਿਨ ਪਿੰਨਾ ਪਿੰਨਾ ਮੇਰੇ ਖਿਆਲ ਦੇ ਵਿੱਚ ਪਿੰਨਾ ਉਲਝ ਲਿਆ ਹੁੰਦਾ, ਕੋਈ ਇੱਦਾਂ ਦੀ ਗੱਲ ਕੀਤੀ ਉਹਨਾਂ ਨੇ। ਪਿੰਨਾ ਨਹੀਂ ਜਿਹਦਾ ਹੁੰਦਾ ਪਿੰਨਾ, ਜਿਹੜਾ ਡੋੜਦਾ ਪਿੰਨਾ ਉਲਝਿਆ ਹੁੰਦਾ, ਜਿਹੜਾ ਉਲਝਿਆ ਹੁੰਦਾ ਵੀ ਜਿਹਦੇ ਵਿੱਚ ਗੁੰਝਲ ਪੈ ਜਾਂਦੇ ਆ। ਹਾਂ ਲੱਗ ਵੀ ਰਿਹਾ, ਲੱਗ ਵੀ ਰਿਹਾ ਦੀ ਗੱਲ, ਤੇਰੀ ਅੱਖ ਵੇਖਣ ਵਾਲੀ ਆ। ਹਾਂਜੀ ਹਾਂਜੀ ਹਾਂਜੀ, ਮੈਂ ਨਾ ਅਮਰ ਲਿਆਕਤ ਗੱਲ ਕਰਨ ਡਿਆ ਤੁਹਾਡੇ ਨਾਲ। ਕਿੱਥੇ ਅਮਰ ਲਿਆਕਤ ਨੇ ਤੁਹਾਡੇ ਨਾਲ, ਲਾਮਰ ਲਿਆਕਤ ਨੇ ਤੁਹਾਡੇ ਨਾਲ ਕਿੱਥੇ ਗੱਲ ਕਰਨੀ ਹੈ ਤੁਸੀਂ? ਅੱਛਾ ਹੋਰ ਕਮਿਟਸ ਭਾਜੀ ਕਿਹੜੇ ਆ? ਇਹ ਕਮਿਟਸ ਤੁਹਾਨੂੰ ਦੁਆਵਾਂ ਦਿੱਤੀਆਂ ਨੇ, ਕਹਿੰਦੇ ਕਿ ਬਹੁਤ ਅੱਛੀ ਜੋੜੀ ਲੱਗ ਰਹੀ ਹੈ ਅਤੇ ਇਹ ਹੁਣ ਕਦੋਂ ਤੱਕ ਤੁਹਾਡੀ ਜੋੜੀ ਜਿਹੜੀ ਇਸੇ ਤਰ੍ਹਾਂ ਰਹੂਗੀ? ਅਤੇ ਇਹ ਠਹਿਰ ਜੋ ਇੱਕ ਕਮਿਟਸ ਹੋਰ ਆ, ਇਹ ਵਾ ਦਿਲਚਸਪ ਜਿਹਾ ਕਮਿਟਸ ਕਿ ਤਸਲੀਮ ਸਾਹਿਬ ਮੇਰੀ ਵਾਲਦਾ ਜਿਹੜੀ ਹੈ ਤੁਹਾਨੂੰ ਬਿਲਕੁਲ ਬਹੁਤ ਅੱਛਾ ਸਮਝਦੀ ਹੈ,
ਤੇ ਬੜਾ ਤੁਹਾਡੇ ਨਾਲ ਪਿਆਰ ਕਰਦੇ ਤੁਹਾਡਾ ਕੰਮ ਜਿਹੜਾ ਨਾ ਉਹ ਵੀਲ ਚੇਅਰ ਤੇ ਨੇ ਲੇਕਿਨ ਅਸੀਂ ਉਹਨਾਂ ਨੂੰ ਤੁਹਾਡਾ ਕੰਮ ਜਿਹੜਾ ਨਾ ਵਿਖਾਇਆ ਤੇ ਉਹ ਤੁਹਾਡੇ ਨਾਲ ਬੜਾ ਪਿਆਰ ਮੁਹੱਬਤ ਕਰਦੀਆਂ ਨੇ ਆਪਣਾ ਹੀ ਕੋਈ ਰਿਸ਼ਤੇਦਾਰ ਹੀ ਲੱਗਦਾ ਅੱਲਾ ਪਾਕ ਉਹਨਾਂ ਨੂੰ ਸਿਹਤ ਦੇਵੇ ਤੰਦਰੁਸਤੀ ਦੇਵੇ ਸਾਡੀ ਵੀ ਮਾਂ ਹੈ ਬਿਲਕੁਲ ਤੇ ਅਗਰ ਮਾਂ ਵੇਖ ਰਹੀ ਹੋਵੇ ਤੇ ਸਾਡੇ ਵਾਸਤੇ ਦੁਆ ਜ਼ਰੂਰ ਕਰੇ ਬਿਲਕੁਲ ਕਿਉਂਕਿ ਬਹੁਤ ਰਕਸ਼ੇ ਦਾ ਕੰਮ ਨਿਕਲਣ ਡਿਆ ਵਾ ਤੇ ਦੁਆ ਕਰਨਾ ਕਿ ਰਕਸ਼ੇ ਦਾ ਕੰਮ ਨਿਕਲਣਾ ਖਤਮ ਹੋ ਜਾਵੇ ਤਾਂ ਕਿ ਦੁਬਾਰਾ ਰਕਸ਼ਾ ਰਵਾਂ ਦਵਾਂ ਆਪਣੇ ਸੜਕੋਂ ਪੇ ਬਾਗੇ ਦੌੜੇ ਸਵਾਰੀਆਂ ਉਠਾਏ ਉਤਾਰੇ ਚੜ੍ਹਾਏ। ਲਓ ਜੀ ਤਸਲੀਮ ਸਾਹਿਬ, ਨੌਮੀ ਸਾਹਿਬ ਨੇ ਤੁਹਾਡੇ ਨੌਮੀ ਰਾਜਪੂਤ ਕੋਈ ਉਹਨਾਂ ਨੇ ਤੁਹਾਨੂੰ ਕਮੈਂਟਸ ਬੜਾ ਖੂਬਸੂਰਤ ਕੀਤਾ। ਤਸਲੀਮ ਸਾਹਿਬ, ਅਸੀਂ ਤੁਹਾਡੇ ਨਾਲ ਬੜਾ ਪਿਆਰ ਕਰਦੇ ਹਾਂ, ਤੁਹਾਡੇ ਨਾਲ ਬੜੀ ਮੁਹੱਬਤ ਕਰਦੇ ਹਾਂ। ਲਾਕਡਾਊਨ ਦੇ ਵਿੱਚ ਤੁਸੀਂ ਆਪਣਾ ਔਰ ਆਪਣੇ ਬੱਚਿਆਂ ਦਾ ਖਾਸ ਕਰਕੇ ਬਹੁਤ ਜ਼ਿਆਦਾ ਖਿਆਲ ਰੱਖਣਾ ਵਾ ਕਿਉਂਕਿ ਤੁਸੀਂ ਇਸ ਮੁਆਸ਼ਰੇ ਦੇ ਮੁਆਸ਼ਰੇ ਨੂੰ ਜਿਹੜਾ ਮੁਆਸ਼ਰੇ ਦਾ ਅੱਛਾ ਹੋਣਾ ਤੁਸੀਂ ਦੱਸਦੇ ਹੋ ਕਿ ਮੁਆਸ਼ਰਾ ਬਹੁਤ ਅੱਛਾ ਹੋ ਗਿਆ। ਆਰਟਿਸਟ ਜਿਹੜਾ ਹੁੰਦਾ, ਫਨਕਾਰ ਜਿਹੜਾ ਹੁੰਦਾ, ਉਹਨੇ ਇਹ ਦੱਸਣਾ ਹੁੰਦਾ ਕਿ ਮੁਆਸ਼ਰਾ ਤੁਹਾਡਾ ਬੜਾ। ਥੈਂਕ ਯੂ ਭਾਈ, ਇਹ ਤਾਂ ਬੜੀ ਅੱਛੀ ਗੱਲ ਹੈਗੀ ਹੈ ਕਿ ਕਿਉਂਕਿ ਜੈਸਾ ਇਹ ਵਾਇਰਸ ਚੱਲਿਆ, ਅੱਲਾ ਪਾਕ ਸਾਡੇ ਜਿੱਥੇ ਵੀ ਇਨਸਾਨ ਨੇ, ਬਿਲਕੁਲ ਠੀਕ ਹੈ ਕਿ ਨਹੀਂ, ਅੱਲਾ ਪਾਕ ਉਹਨਾਂ 'ਤੇ ਖਾਸ ਰਹਿਮਤ ਕਰੇ। ਇਨਸ਼ਾਅੱਲਾ ਭਾਈ ਮੇਰੇ, ਅਸੀਂ ਇਹ ਅਹਤਿਆਤ ਕਰ ਰਹੇ ਹਾਂ, ਬੱਚਿਆਂ ਨੂੰ ਵੀ ਅਸੀਂ ਘਰ ਹੀ ਰੱਖਦੇ ਹਾਂ, ਆਪ ਵੀ ਘੱਟ ਵੱਧ ਨਿਕਲੀਦਾ, ਲੇਕਿਨ ਜਿਹੜੇ ਇਸ ਦੋਸਤ ਸਾਨੂੰ ਦੇਖ ਰਹੇ ਆ ਉਹ ਵੀ ਜ਼ਰਾ ਇਸ ਚੀਜ਼ ਤੋਂ ਪਰਹੇਜ਼ ਕਰਨ ਅਤੇ ਜਦੋਂ ਬਾਹਰ ਜਾਣਾ ਮਾਸਕ ਵਗੈਰਾ ਗਲਵਸ ਵਗੈਰਾ ਪਹਿਨ ਕੇ ਜਾਣਾ, ਠੀਕ ਹੈ ਕਿ ਨਹੀਂ, ਸੈਨੀਟਾਈਜ਼ਰ ਜਿਹੜਾ ਉਹਦਾ ਇਸਤੇਮਾਲ ਕਰੋ। ਅਜੇ ਨਾ ਮਿਲੋ, ਦਿਲ ਦੂਰ ਨਹੀਂ ਹੋਣੇ ਚਾਹੀਦੇ, ਹੱਥ ਪਾਵਾਂ ਦੂਰ ਹੋ ਜਾਣ। ਇਨਸ਼ਾਅੱਲਾ ਇਹ ਦੁਬਾਰਾ ਉਸੇ ਤਰ੍ਹਾਂ ਰੌਣਕਾਂ ਬਹਾਲ ਹੋਣਗੀਆਂ ਅਤੇ ਦੁਬਾਰਾ ਉਸੇ ਤਰ੍ਹਾਂ ਅਸੀਂ ਸਟੇਜ 'ਤੇ ਇਕੱਠੇ ਹੋਵਾਂਗੇ। ਇਸ ਟਾਈਮ ਜਿਹੜਾ ਅਸੀਂ ਜੁੜ ਕੇ ਫਸ ਫਸ ਕੇ ਬੈਠੇ ਹਾਂ, ਲੇਕਿਨ ਅਸੀਂ ਖੁੱਲ੍ਹ ਡੁੱਲ ਕੇ ਵੀ ਤੁਹਾਡੇ ਸਾਹਮਣੇ ਆਵਾਂਗੇ। ਇਨਸ਼ਾਅੱਲਾ ਇਸੇ ਤਰ੍ਹਾਂ ਹੀ ਆਪਣੀ ਪਰਫੋਰਮੈਂਸ ਤੁਹਾਨੂੰ ਵਿਖਾਵਾਂਗੇ ਅਤੇ ਇਸੇ ਤਰ੍ਹਾਂ ਸਾਡਾ ਪ੍ਰੋਗਰਾਮ ਵੇਖਦੇ ਰਹੀਓ ਔਰ ਸੁਣਦੇ ਰਹੀਓ ਔਰ ਦੋਸਤਾਂ ਨੂੰ ਦੱਸਦੇ ਰਹੀਓ। ਤੁਹਾਡੀ ਮਿਹਰਬਾਨੀ ਯਾਰ, ਜ਼ਰਾ ਇਹਨੂੰ ਤੁਸੀਂ ਅੱਗੇ ਵਧਾਉਣਾ, ਜ਼ਰਾ ਮਾੜਾ ਜਿਹਾ ਮਾਮਲਾ ਜਿਹੜਾ ਅੱਗੇ ਤੋਰਨਾ ਵਾ ਤਾਂ ਕਿ ਸਾਡੀ ਜਦੋਂ ਜਿਹੇ ਤੋਂ ਹੋਰ ਵਾਜਵੇ ਜੀ ਯਾਰ, ਇਹਨੂੰ ਹੋਰ ਖੂਬਸੂਰਤ ਤੁਹਾਡੇ ਸਾਹਮਣੇ ਪੇਸ਼ ਕਰੀਏ। ਸ਼ੁਕਰੀਆ ਜਨਾਬ, ਥੈਂਕ ਯੂ, ਅਸਲਾਮ ਵਾਲੇਕੁਮ ਜੀ।